स्वागत है सारे का जट्टां दे ट्रैक्टर चैनल विच। सब तो पहला अपना चैनल जट्टां दे ट्रैक्टर सबसक्राइब कर लवो ते नाल ही घंटी दे बटन दे टच कर देवो ताकि आने वाली वीडियो का नोटिफिकेशन सब तो पहला तुहाडे तक पहुँचदा रहे। सब तो पहला अपना हैल्पलाइन नंबर करो नोट, नीचे स्क्रीन ते शो हो रहा है। जेकर तुसी कोई भी मशीनरी सेल करनी हुंदी है जिवें ट्रैक्टर ट्राली कार जीप हल तवियां तां उस मशीनरी दीआं चार पंज फोटोआं नाल ही उसकी लोड़ी की जानकारी जिमें उसका रेट एरिया माडल ते टायर किन्ने पैसे होंदे है ये सारी जानकारी सानू साडे इस नंबर ते भेज के अपनी ऐड साडे यूट्यूब चैनल ते करवा सकदे हो। बिल्कुल फ्री दे विच ऐड कीती जांदी है, कोई कमीशन नहीं अपना। ते जे कोई भी मशीनरी दीआं फोटोआं सेंड करदा ऐड करवाउण लई तां उसका रेट मार्केट वैल्यू हिसाब नाल ही दस्सिया करो, उन्ना क्रेट दस्सिया करो जिन्ने कि दी मशीनरी होवे। ते इक बहुत ज़्यादा वीरां दी कंप्लेंट आउंदी है ते कमेंट्स आउंदे ने कि रेट ज़्यादा है, आपां किसी भी मशीनरी का रेट फिक्स नहीं दस्या हुंदा, वह मालक वीरां वल्लों दसी हुई एक डिमांड हुंदी है जो मौके ते लैस हो ही जांदी है। इस करके जे कोई भी मशीनरी खरीदण दा चाहवान हुंदा है तां उह मालक वीरां नाल फोन ते गलबात करके मशीनरी का सही रेट पुछ सकदा है। अज अपने कोल सेल विच छे चीज़ां ने जो आपां तुहाडे लई लैके आए हां। सोनालिका 60 DI ट्रैक्टर है, जॉन डीयर 50/50 E ट्रैक्टर है, मारुति सुजुकी स्विफ्ट गड्डी है, मैशी 241 DI ट्रैक्टर है, स्टैंडर्ड बुलट है पुठे गिर वाला, तो MS 985 कंबाइन है। सब तो पहला सोनालिका 60 DI ट्रैक्टर दिखा रहे हैं आप तुहानू, 2017 मॉडल ट्रैक्टर है। तो ट्रैक्टर का जो एरिया है वह बाघा पुराना एरिया है जिला मोगा जिथे ट्रैक्टर खड़ा है। बाकी कंडीशन तुसीं देख सकते हो, आल ओरिजिनल ट्रैक्टर है, बाडी चासी लिंकां दा पेंट सारा नाल दा है, कितों भी दुबारा पेंट नहीं किया गया, साफ सुथरा एकदम वधिया शाइनिंग दे विच रंग पेंट पिया है, देखण नूं शो ते कितें स्क्रैच तक नहीं। तो ट्रैक्टर के सारे ओरिजिनल पार्ट्स लगे हुए है, कोई भी पार्ट ट्रैक्टर का चेंज नहीं किया गया। ट्रैक्टर के जो टायर ने वह भी ट्रैक्टर के नाल दे टायर है, 90 पैसे ट्रैक्टर के टायर पे है, सेम कंडीशन दे विच चारे टायर लगे हुए ने। बाकी टायरों दीआं फोटोआं स्क्रीन ते शो भी हो रहियां ने ते ट्रैक्टर के पिछले रिमां ते बेट चढ़े हुए है। ट्रैक्टर डबल क्लच पावर ब्रेक पावर स्टीयरिंग साइड गेयर ते रिवर्स PTO दे नाल है। बाकी इंजन गेयर दा ट्रैक्टर बिल्कुल सील्ड है, कितों भी चाबी तक नहीं लगी हुई, बिल्कुल न्यू ट्रैक्टर है, शोरूम कंडीशन दे विच ट्रैक्टर खड़ा है। 650 घंटे के तकरीबन ट्रैक्टर चलिया होया है। बाकी ट्रैक्टर लैण समय तुसी बाह के चला के चैक करके ट्रैक्टर खरीद सकते हो, कोई भी कमी पेशी नहीं। तो ट्रैक्टर की जो डिमांड रखी गई है वह रखी है 5,45,000 रुपए। बाकी मौके पर लैस भी होजूगा। तो नंबर मालक वीरां दा स्क्रीन पर शो हो रहा है, ये नंबर वीरां दा कॉन्टैक्ट नंबर तो वट्सएप नंबर है, तुसी मालक वीरां नाल फोन पर भी गलबात कर सकते हो जां वट्सएप पर मैसेज करके ये ट्रैक्टर उन्हां तों खरीद सकते हो। थैंक यू। तो एक सारे वीरां नूं होर क्वेस्ट है, कोई भी मशीनरी खरीदने समय उस मशीनरी के कागज़ पत्र जरूर चैक करो ताकि किसी मेरे वीर नूं कोई दिक्कत ना आ सके। हुण गल करते हैं जी मैशी फर्गूसन 241 DI ट्रैक्टर की, 2018 मॉडल ट्रैक्टर है। तो ट्रैक्टर का जो एरिया है वह फाजिलका एरिया है जिथे ट्रैक्टर खड़ा है। बाकी कंडीशन तुसीं देख सकते हो, आल ओरिजिनल ट्रैक्टर है, बाडी चासी लिंकां दा पेंट सारा नाल दा है, कितों भी दुबारा पेंट नहीं किया गया, साफ सुथरा एकदम वधिया शाइनिंग दे विच रंग पेंट पिया है, देखण नूं कितें स्क्रैच तक नहीं। तो 1500 दे तकरीबन ट्रैक्टर चलिया होया है, सारे ओरिजिनल पार्ट्स लगे हुए ने, कोई भी पार्ट ट्रैक्टर का चेंज नहीं किया गया। ट्रैक्टर के जो टायर ने वह भी ट्रैक्टर के नाल दे टायर है, 85 पैसे ट्रैक्टर के टायर पे है, सेम कंडीशन दे विच चारे टायर लगे हुए ने। ट्रैक्टर डबल क्लच पावर ब्रेक पावर स्टीयरिंग साइड गेयर ते रिवर्स PTO दे नाल है। बाकी इंजन गेयर दा ट्रैक्टर बिल्कुल सील्ड है, कितों भी चाबी तक नहीं लगी हुई, ए क्लास कंडीशन दे विच ट्रैक्टर चलता है। ट्रैक्टर लैण समय तुसीं बाह के चला के चैक करके ट्रैक्टर नूं खरीद सकते हो, पंजाब नंबर ट्रैक्टर है, शोरूम कंडीशन दे विच ट्रैक्टर खड़ा है। तो ट्रैक्टर की जो डिमांड रखी गई है वह रखी है 5,20,000 रुपए। बाकी मौके पर लैस भी होजूगा। तो नंबर मालक वीरां दा स्क्रीन पर शो हो रहा है, ये नंबर वीरां दा कॉन्टैक्ट नंबर ते वट्सएप नंबर है, तुसी मालक वीरां नाल फोन पर भी गलबात कर सकते हो जां वट्सएप पर मैसेज करके ये ट्रैक्टर उन्हां तों खरीद सकते हो। थैंक यू।
ਹੁਣ ਗੱਲ ਕਰਦੇ ਹਾਂ ਜੀ ਮਾਰੂਤੀ ਸਜੂਕੀ ਸਵਿਫਟ ਗੱਡੀ ਦੀ। 2010 ਮਾਡਲ ਗੱਡੀ ਹੈ ਅਤੇ ਗੱਡੀ ਦਾ ਜੋ ਏਰੀਆ ਹੈ ਉਹ ਗਿੱਦੜਵਾਹਾ ਏਰੀਆ ਹੈ ਜਿੱਥੇ ਗੱਡੀ ਖੜ੍ਹੀ ਹੈ। ਬਾਕੀ ਕੰਡੀਸ਼ਨ ਗੱਡੀ ਦੀ ਤੁਸੀਂ ਦੇਖ ਸਕਦੇ ਹਾਂ, ਆਲ ਓਰਿਜਨਲ ਗੱਡੀ ਹੈ, ਸਾਰਾ ਪੇਂਟ ਗੱਡੀ ਦਾ ਨਾਲ ਦਾ ਹੈ, ਕਿਤੋਂ ਵੀ ਦੁਬਾਰਾ ਪੇਂਟ ਨਹੀਂ ਕੀਤਾ ਗਿਆ, ਸਾਫ਼ ਸੁਥਰਾ ਇੱਕਦਮ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪੇਂਟ ਪਿਆ ਹੈ, ਕਿਤੇ ਕੋਈ ਡੈਮੇਜ ਨਹੀਂ। ਅਤੇ ਗੱਡੀ ਦੇ ਜੋ ਟਾਇਰ ਨੇ 75-80 ਪੈਸੇ ਗੱਡੀ ਦੇ ਟਾਇਰ ਲੱਗੇ ਹੋਏ ਹੈ, ਸੇਮ ਕੰਡੀਸ਼ਨ ਦੇ ਵਿੱਚ ਚਾਰੇ ਟਾਇਰ ਪਏ ਹੈ। ਬਾਕੀ ਟਾਇਰਾਂ ਦੀਆਂ ਫੋਟੋਆਂ ਸਕਰੀਨ 'ਤੇ ਸ਼ੋਅ ਵੀ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਗੱਡੀ ਦੇ ਚਾਰੇ ਟਾਇਰਾਂ 'ਤੇ ਵੀਲ ਕੱਪ ਚੜ੍ਹੇ ਹੋਏ ਹੈ। ਗੱਡੀ ਦੇ ਇੰਟੀਰੀਅਰ ਬਾਰੇ ਗੱਲ ਕਰੀਏ, ਸਾਫ਼ ਸੁਥਰਾ ਇੱਕਦਮ ਵਧੀਆ ਇੰਟੀਰੀਅਰ ਲੱਗਿਆ ਹੋਇਆ ਹੈ, ਸਾਫ਼ ਸੁਥਰੇ ਗੱਡੀ ਦੇ ਸੀਟ ਕਵਰ 'ਚ ਪਏ ਹੈ, ਕਿਤੋਂ ਵੀ ਕੋਈ ਸੀਟ ਕਵਰ ਫਟਿਆ ਵਗੈਰਾ ਨਹੀਂ ਹੋਇਆ, ਅਤੇ ਨੀਚੇ ਇੱਕਦਮ ਵਧੀਆ ਮੈਟਿੰਗ ਵਗੈਰਾ ਕੀਤੀ ਹੋਈ ਹੈ। ਗੱਡੀ ਪਾਵਰ ਬ੍ਰੇਕ, ਪਾਵਰ ਵਿੰਡੋਜ਼ ਅਤੇ ਪਾਵਰ ਸਟੇਅਰਿੰਗ ਦੇ ਨਾਲ ਹੈ। ਬਾਕੀ ਏ ਸੀ ਹੀਟਰ ਗੱਡੀ ਦਾ ਵਧੀਆ ਏ ਕਲਾਸ ਕੰਡੀਸ਼ਨ ਦੇ ਵਿੱਚ ਚੱਲਦਾ ਹੈ, ਕੋਈ ਵੀ ਕਮੀ ਪੇਸ਼ੀ ਨਹੀਂ। ਇੰਜਣ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ, ਬਿਲਕੁਲ ਸੀਲਡ ਇੰਜਣ ਗੇਅਰ ਹੈ, ਕਿਤੋਂ ਵੀ ਚਾਬੀ ਤੱਕ ਨਹੀਂ ਲੱਗੀ ਹੋਈ। ਗੱਡੀ ਲੈਣ ਸਮੇਂ ਤੁਸੀਂ ਗੱਡੀ ਨੂੰ ਚਲਾ ਕੇ ਚੈੱਕ ਕਰਕੇ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਅਤੇ ਮਾਲਕ ਵੀਰਾਂ ਨੇ ਗੱਡੀ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 2,90,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋ ਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ, ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਗੱਡੀ ਉਹਨਾਂ ਤੋਂ ਖਰੀਦ ਸਕਦੇ ਹੋ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਰੋਇਲ ਇਨਫੀਲਡ ਸਟੈਂਡਰਡ ਪੁੱਠੇ ਗੇਰ ਵਾਲੇ ਬੁਲਟ ਦੀ। 2007 ਮਾਡਲ ਆਕਸ਼ਨ ਵਾਲਾ ਬੁਲਟ ਹੈ ਅਤੇ ਬੁਲਟ ਦਾ ਜੋ ਏਰੀਆ ਹੈ ਉਹ ਜਲੰਧਰ ਏਰੀਆ ਹੈ ਜਿੱਥੇ ਬੁਲਟ ਖੜ੍ਹਾ ਹੈ। ਟੋਟਲੀ ਸਾਰਾ ਮੋਡੀਫਾਈ ਕੀਤਾ ਹੋਇਆ, ਰੰਗ ਪੇਂਟ ਦੁਬਾਰਾ ਕੀਤਾ ਗਿਆ, ਬਿਲਕੁਲ ਓਰਿਜਨਲ ਪੇਂਟ ਹੋਇਆ, ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਤੁਸੀਂ ਦੇਖ ਵੀ ਸਕਦੇ ਹੋ ਪੰਜਾਬ ਨੰਬਰ ਮੋਟਰਸਾਈਕਲ ਹੈ, ਮੋਟਰਸਾਈਕਲ ਦੇ ਜੋ ਟਾਇਰ ਨੇ ਬਿਲਕੁਲ ਨਵੇਂ ਟਾਇਰ ਲੱਗੇ ਹੋਏ ਹੈ, ਸੇਮ ਕੰਡੀਸ਼ਨ ਦੇ ਵਿੱਚ ਦੋਵੇਂ ਟਾਇਰ ਪਏ ਹੈ ਅਤੇ ਦੋਵੇਂ ਟਾਇਰਾਂ 'ਤੇ ਬਿਲਕੁਲ ਨਵੇਂ ਅਲੋਏ ਵੀਲ ਚੜ੍ਹੇ ਹੋਏ ਨੇ, 3 ਸਪੋਕਸ ਅਲੋਏ ਵੀਲ ਲੱਗੇ ਹੋਏ ਹੈ, ਰੂਟਸ ਦੇ ਵੱਡੇ ਹੌਰਨ ਲੱਗੇ ਹੋਏ ਨੇ, ਫਸਟ ਓਨਰ ਦੇ ਨਾਂ ਹੈ, ਸਿਰਫ ਇੱਕ ਹੱਥੀ ਚੱਲਿਆ ਹੋਇਆ। 2020 ਤੋਂ ਲੈ ਕੇ 2035 ਤੱਕ ਦੀ ਮੋਟਰਸਾਈਕਲ ਦੀ ਪਾਸਿੰਗ ਹੈ, ਬਿਲਕੁਲ ਨਿਊ ਤਿਆਰ ਹੋਇਆ, ਕੋਈ ਵੀ ਕਮੀ ਪੇਸ਼ੀ ਨਹੀਂ। ਸ਼ੋਅਰੂਮ ਕੰਡੀਸ਼ਨ ਦੇ ਵਿੱਚ ਮੋਟਰਸਾਈਕਲ ਖੜ੍ਹਾ, ਮੋਟਰਸਾਈਕਲ ਲੈਣ ਸਮੇਂ ਤੁਸੀਂ ਮੋਟਰਸਾਈਕਲ ਨੂੰ ਚਲਾ ਕੇ ਚੈੱਕ ਕਰਕੇ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਮੋਟਰਸਾਈਕਲ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 1,55,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ, ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਮੋਟਰਸਾਈਕਲ ਉਹਨਾਂ ਤੋਂ ਖਰੀਦ ਸਕਦੇ ਹੋ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਜੌਂਡੀਅਰ 50-50 ਈ ਟਰੈਕਟਰ ਦੀ। 2013 ਮਾਡਲ ਟਰੈਕਟਰ ਹੈ ਅਤੇ ਟਰੈਕਟਰ ਦਾ ਜੋ ਏਰੀਆ ਹੈ ਉਹ ਸੰਗਰੂਰ ਏਰੀਆ ਹੈ ਜਿੱਥੇ ਟਰੈਕਟਰ ਖੜ੍ਹਾ ਹੈ। ਅਤੇ ਟਰੈਕਟਰ ਦਾ ਸੰਗਰੂਰ ਦੀ PB13 ਨੰਬਰ ਹੈ। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਸੀਂ ਦੇਖ ਸਕਦੇ ਹੋ, ਆਲ ਓਰਿਜਨਲ ਟਰੈਕਟਰ ਹੈ, ਬਾਡੀ 'ਚ ਅਸੀਂ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਹੈ, ਕਿਤੋਂ ਵੀ ਦੁਬਾਰਾ ਪੇਂਟ ਨਹੀਂ ਕੀਤਾ ਗਿਆ, ਸਾਫ਼ ਸੁਥਰਾ ਇੱਕਦਮ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪੇਂਟ ਪਿਆ ਹੈ, ਕਿਤੇ ਕੋਈ ਡੈਮੇਜ ਨਹੀਂ। ਅਤੇ ਟਰੈਕਟਰ ਦੇ ਜੋ ਟਾਇਰ ਨੇ ਬਿਲਕੁਲ ਨਵੇਂ ਟਾਇਰ ਲੱਗੇ ਹੋਏ ਹੈ, ਗੁਡੀਅਰ ਦੇ ਚਾਰੇ ਟਾਇਰ ਹੈ ਅਤੇ ਟਰੈਕਟਰ ਦੇ ਜੋ ਪਿਛਲੇ ਟਾਇਰ ਨੇ ਉਹ 16-28 ਵਾਲੇ ਹੈ। ਅਗਲੇ ਟਾਇਰਾਂ 'ਤੇ ਟਰੈਕਟਰ ਦੇ ਮਗਰਾਟ ਚੜ੍ਹੇ ਹੋਏ ਹੈ। ਟਰੈਕਟਰ ਡਬਲ ਕਲੱਚ, ਪਾਵਰ ਬ੍ਰੇਕ, ਪਾਵਰ ਸਟੇਅਰਿੰਗ, ਸਾਈਡ ਗੇਅਰ ਅਤੇ ਰਿਵਰਸ ਬੀਟ ਦੇ ਨਾਲ ਹੈ। 3 ਸਪੀਡ ਟਰੈਕਟਰ ਹੈ ਜੋ ਕਿ ABC ਗੇਅਰਾਂ ਦੇ ਵਿੱਚ ਆਉਂਦਾ ਹੈ। ਟਰੈਕਟਰ ਦੇ ਫਾਈਬਰ ਹੁੱਡ ਅਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈ ਜੋ ਕਿ ਮਾਲਕ ਵੀਰਾਂ ਨੇ ਨਾਲ ਹੀ ਦੇਣਾ ਹੈ। ਬਾਕੀ ਟਰੈਕਟਰ 'ਚ ਕੋਈ ਵੀ ਕਮੀ ਪੇਸ਼ੀ ਨਹੀਂ, 5,500 ਘੰਟੇ ਟਰੈਕਟਰ ਚੱਲਿਆ ਹੋਇਆ ਹੈ। ਟਰੈਕਟਰ ਲੈਣ ਸਮੇਂ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 4,80,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ, ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦੇ ਹੋ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ MS 985 ਕੰਬਾਈਨ ਦੀ। 2009 ਮਾਡਲ ਕੰਬਾਈਨ ਹੈ ਅਤੇ ਕੰਬਾਈਨ ਦਾ ਜੋ ਏਰੀਆ ਹੈ ਉਹ ਸਮਾਣਾ ਏਰੀਆ ਹੈ ਜੋ ਕਿ ਪਟਿਆਲੇ ਜ਼ਿਲ੍ਹੇ ਵਿੱਚ ਪੈ ਜਾਂਦਾ ਹੈ। ਬਾਕੀ ਕੰਡੀਸ਼ਨ ਕੰਬਾਈਨ ਦੀ ਤੁਸੀਂ ਦੇਖ ਸਕਦੇ ਹੋ, ਰੰਗ ਪੇਂਟ ਕੰਬਾਈਨ ਨੂੰ ਦੁਆਰਾ ਕੀਤਾ ਗਿਆ ਹੈ, ਏ ਕਲਾਸ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਹੋਇਆ, ਕੋਈ ਵੀ ਕਮੀ ਪੇਸ਼ੀ ਨਹੀਂ। ਕੰਬਾਈਨ ਦੇ ਜੋ ਟਾਇਰ ਨੇ 70-75 ਪੈਸੇ ਕੰਬਾਈਨ ਦੇ ਟਾਇਰ ਲੱਗੇ ਹੋਏ ਹੈ,
ਸੇਮ ਕੰਡੀਸ਼ਨ ਦੇ ਵਿੱਚ ਚਾਰੇ ਟਾਇਰ ਪਏ ਹੈ, ਬਾਕੀ ਟਾਇਰਾਂ ਦੀਆਂ ਫੋਟੋਆਂ ਸਕਰੀਨ 'ਤੇ ਸ਼ੋਅ ਵੀ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਲੋਕਲ ਚੱਲੀ ਹੋਈ ਕੰਬਾਈਨ ਹੈ ਅਤੇ ਕੰਬਾਈਨ ਦਾ ਜੋ ਇੰਜਣ ਹੈ ਉਹ ਡਿਸਪੋਜਲ ਹੈ। ਇੰਜਣ ਗੇਅਰ ਦੀ ਕੰਬਾਈਨ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਕੰਬਾਈਨ ਦੀ ਪੂਰੀ ਫੁੱਲ ਗਰੰਟੀ ਹੈ, ਕੋਈ ਵੀ ਕਮੀ ਪੇਸ਼ੀ ਨਹੀਂ। ਕੰਬਾਈਨ ਲੈਣ ਸਮੇਂ ਤੁਸੀਂ ਕੰਬਾਈਨ ਨੂੰ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਕੰਬਾਈਨ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 8,15,000 ਰੁਪਏ, ਬਾਕੀ ਮੌਕੇ 'ਤੇ ਲੈਸ ਵੀ ਹੋ ਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਕੰਬਾਈਨ ਉਹਨਾਂ ਤੋਂ ਖਰੀਦ ਸਕਦੇ ਹੋ। ਥੈਂਕ ਯੂ। ਸਾਰੇ ਵੀਰਾਂ ਨੂੰ ਇੱਕ ਹੋਰ ਰਿਕੁਐਸਟ ਹੈ, ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਅਤੇ ਕਿ ਜੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਸਾਨੂੰ ਕਮੈਂਟ ਕਰਕੇ ਉਹ ਜ਼ਰੂਰ ਦੱਸਦਿਆ ਕਰੋ, ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਅਤੇ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆ ਸਕੀਏ। ਅਤੇ ਕਿ ਜਿੰਨੇ ਵੀ ਵੀਰ ਐਡ ਕਰਵਾਉਣ ਲਈ ਕਿਸੇ ਵੀ ਮਸ਼ੀਨਰੀ ਦੀਆਂ ਫੋਟੋਆਂ ਸੈਂਡ ਕਰਦੇ ਹੈ ਉਹ ਉਸ ਮਸ਼ੀਨਰੀ ਦਾ ਰੇਟ, ਏਰੀਆ, ਮਾਡਲ ਅਤੇ ਟਾਇਰ ਕਿੰਨੇ ਪੈਸੇ ਹੁੰਦੇ ਹੈ ਇਹ ਸਾਰੀ ਜਾਣਕਾਰੀ ਜ਼ਰੂਰ ਦੱਸਦਿਆ ਕਰਨ। ਜਦੋਂ ਸਾਡੇ ਕੋਲ ਸਾਰੀ ਜਾਣਕਾਰੀ ਨਹੀਂ ਹੁੰਦੀ ਤਾਂ ਐਡ ਲਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ, ਜਿਸ ਕਰਕੇ ਤੁਹਾਡੀ ਐਡ ਲੇਟ ਵੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਸਾਰੀ ਜਾਣਕਾਰੀ ਸੈਂਡ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੀ ਐਡ ਜਲਦ ਤੋਂ ਜਲਦ ਲਾ ਸਕੀਏ ਅਤੇ ਤੁਹਾਡੀ ਮਸ਼ੀਨਰੀ ਜਲਦ ਤੋਂ ਜਲਦ ਸੇਲ ਹੋ ਸਕੇ। ਅਤੇ ਇੱਕ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਜੱਟਾਂ ਦੇ ਟਰੈਕਟਰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਆਪਾਂ ਡੇਲੀ 6 ਮਸ਼ੀਨਰੀਆਂ ਦੀ ਇੱਕ ਵੀਡੀਓ ਲੈ ਕੇ ਆਉਂਦੇ ਹਾਂ ਜਿਸ ਨੂੰ ਤੁਸੀਂ ਹਰ ਰੋਜ਼ ਦੇਖ ਸਕੋ ਅਤੇ ਮਿਸ ਨਾ ਕਰ ਸਕੋ, ਅਤੇ ਤੁਹਾਨੂੰ ਕੋਈ ਵੀ ਮਸ਼ੀਨਰੀ ਖਰੀਦਣ ਜਾਂ ਵੇਚਣ ਵਿੱਚ ਆਸਾਨੀ ਮਿਲ ਸਕੇ। ਅਤੇ ਇਸੇ ਤਰ੍ਹਾਂ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਟਰੈਕਟਰ ਦੇ ਨਾਲ। ਥੈਂਕ ਯੂ।